ਵੱਡੇ ਆਉ ਜੇ ਲਈ ਜਾ ਤੈਨੂੰ ਨਿੱਕੇ ਬਾਰੇ ਦੱਸਾਂ ਕੁੜੇ। ਹਾਂਜੀ, ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਕੰਬੋਜਰ ਰਗੜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅਤੇ ਇਸ ਵੀਡੀਓ ਵਿੱਚ ਆਪਾਂ ਕਰਨ ਔਜਲਾ ਦੇ ਰਿਲੇਟਡ ਇੱਕ ਦੋ ਅਪਡੇਟਸ ਕਵਰ ਕਰਾਂਗੇ। ਪਹਿਲਾਂ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਟਾਈਮ ਤੋਂ ਕਰਨ ਬਾਈ ਵੱਲੋਂ ਆਪਣਾ ਕੋਈ ਵੀ ਨਵਾਂ ਗਾਣਾ ਰਿਲੀਜ਼ ਨਹੀਂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਾਰੇ ਭਰਾ ਕਰਨ ਬਾਈ ਦੇ ਨਵੇਂ ਗਾਣੇ ਦੀ ਬਹੁਤ ਜ਼ਿਆਦਾ ਵੇਟ ਕਰ ਰਹੇ ਸੀ। ਅਤੇ ਸਾਰਿਆਂ ਦੀ ਹੀ ਵੇਟ ਖਤਮ ਕਰਦੇ ਹੋਏ ਕੱਲ੍ਹ 5 ਵਜੇ ਕਰਨ ਔਜਲਾ ਵੱਲੋਂ ਸਿਫਰ ਸਫ਼ਰ ਗਾਣਾ ਵੀਡੀਓ ਦੇ ਨਾਲ ਰਿਲੀਜ਼ ਕਰ ਦਿੱਤਾ ਗਿਆ। ਅਤੇ ਗਾਣੇ 'ਚ ਮਿਊਜ਼ਿਕ ਮਰਸੀ ਦਾ ਹੈ ਅਤੇ ਵੀਡੀਓ ਕਰਨ ਮੱਲੀ ਵੱਲੋਂ ਬਣਾਈ ਗਈ ਹੈ। ਅਤੇ ਕਰਨ ਮੱਲੀ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਗਾਣੇ ਦੀ ਸਾਰੀ ਵੀਡੀਓ ਇੱਕ ਲੋਕੇਸ਼ਨ ਤੇ ਇੱਕੋ ਹੀ ਕੈਮਰਾ ਐਂਗਲ ਤੋਂ ਬਣਾਈ ਗਈ ਹੈ, ਜਿੱਦਾਂ ਕਿ ਸਾਨੂੰ ਸਿਫਰ ਸਫ਼ਰ ਗਾਣੇ ਦੀ ਵੀਡੀਓ ਵਿੱਚ ਦੇਖਣ ਨੂੰ ਮਿਲਿਆ ਹੈ। ਅਤੇ ਇੱਕ ਵਾਰ ਫਿਰ ਕਰਨ ਮੱਲੀ ਵੱਲੋਂ ਵੀਡੀਓ ਵਿੱਚ ਕੁਝ ਡਿਫਰੈਂਟ ਕਨਸੈਪਟ ਯੂਜ਼ ਕੀਤਾ ਗਿਆ ਹੈ ਅਤੇ ਸਾਰੇ ਹੀ ਗਾਣੇ ਦੀ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਿਫਰ ਸਫ਼ਰ ਗਾਣੇ ਨੇ ਯੂਟਿਊਬ ਉੱਤੇ ਪੂਰਾ ਗਾਹ ਪਾ ਕੇ ਰੱਖਿਆ ਹੋਇਆ ਹੈ ਅਤੇ ਇਸ ਗਾਣੇ ਨੂੰ ਯੂਟਿਊਬ ਉੱਤੇ  3.7 ਮਿਲੀਅਨ ਵਿਊਜ਼ ਅਤੇ 1,70,000 ਤੋਂ ਵੀ ਜ਼ਿਆਦਾ ਲਾਈਕਸ ਹੋ ਚੁੱਕੇ ਨੇ। ਅਤੇ ਨਾਲ ਹੀ ਇਹ ਗਾਣਾ ਇੰਡੀਆ ਦੀ ਟ੍ਰੈਂਡਿੰਗ ਲਿਸਟ ਵਿੱਚ 23 ਨੰਬਰ ਤੇ ਪਹੁੰਚ ਚੁੱਕਿਆ ਹੈ। ਅਤੇ ਤੁਹਾਨੂੰ ਗਾਣੇ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ। ਅਤੇ ਉੱਥੇ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੋਊਗਾ ਕਿ ਜਦੋਂ ਵੀ ਕਰਨ ਔਜਲੇ ਦਾ ਨਵਾਂ ਗਾਣਾ ਰਿਲੀਜ਼ ਹੁੰਦਾ ਹੈ ਤਾਂ ਬਹੁਤ ਸਾਰੇ ਸਿੰਗਰਸ ਵੱਲੋਂ ਵੀ ਕਰਨ ਬਾਈ ਦੇ ਗਾਣੇ ਇੰਸਟਾਗ੍ਰਾਮ ਤੇ ਸਟੋਰੀਆਂ ਪਾ ਕੇ ਸ਼ੇਅਰ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਸਿੰਗਰ ਦਾ ਨਾਮ ਤਾਂ ਪੱਕਾ ਹੁੰਦਾ ਹੈ ਜੋ ਕਿ ਜੱਸੀ ਗਿੱਲ। ਹਾਂਜੀ, ਜੱਸੀ ਗਿੱਲ ਭਾਜੀ ਵੱਲੋਂ ਇੱਕ ਵਾਰ ਫਿਰ ਤੋਂ ਕਰਨ ਬਾਈ ਦਾ ਸਿਫਰ ਸਫ਼ਰ ਗਾਣਾ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਸ਼ੇਅਰ ਕੀਤਾ ਗਿਆ ਹੈ। ਤੇ ਨਾਲ ਹੀ ਕਰਨ ਔਜਲੇ ਨੂੰ ਟੈਗ ਲਾਉਂਦੇ ਹੋਏ ਰਿਸਪੈਕਟ ਦਾ ਇਮੋਜੀ ਲਾਇਆ ਗਿਆ ਹੈ। ਇਸ ਤੋਂ ਇਲਾਵਾ ਬਾਦਸ਼ਾਹ ਵੱਲੋਂ ਵੀ ਸਿਫਰ ਸਫ਼ਰ ਗਾਣੇ ਦੀ ਇੰਸਟਾਗ੍ਰਾਮ ਉੱਤੇ ਸਟੋਰੀ ਲਾਈ ਗਈ ਹੈ ਅਤੇ ਨਾਲ ਹੀ ਲਿਖਿਆ ਗਿਆ ਹੈ ਕੀਪ ਵਾਕਿੰਗ। ਅਤੇ ਸ਼ੁਭ ਬਾਰੇ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਸ਼ੁਭ ਵੱਲੋਂ ਵੀ ਕਰਨ ਬਾਈ ਦਾ ਸਿਫਰ ਸਫ਼ਰ ਗਾਣਾ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਸ਼ੇਅਰ ਕੀਤਾ ਗਿਆ ਹੈ ਅਤੇ ਨਾਲ ਹੀ ਸ਼ੁਭ ਵੱਲੋਂ ਅੱਗ ਦੇ ਮੋਜੀ ਵੀ ਲਾਏ ਗਏ ਨੇ। ਅਤੇ ਲਾਸਟ ਅਪਡੇਟ ਬਾਰੇ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਰਨ ਔਜਲਾ ਵੱਲੋਂ ਆਪਣੇ ਇੰਸਟਾਗ੍ਰਾਮ ਸਬਸਕ੍ਰਾਈਬਰਸ ਦੇ ਨਾਲ ਵੀ ਕੁਝ ਸਟੋਰੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ ਅਤੇ ਜਿਨ੍ਹਾਂ ਨੇ ਸਬਸਕ੍ਰਿਪਸ਼ਨ ਲਿੱਤੀ ਹੁੰਦੀ ਹੈ ਇਹ ਸਟੋਰੀਆਂ ਸਿਰਫ ਉਹੀ ਦੇਖ ਸਕਦੇ ਨੇ। ਅਤੇ ਹੁਣ ਕਰਨ ਬਾਈ ਦੀ ਇੱਕ ਸਟੋਰੀ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਸ਼ੇਅਰ ਹੋ ਰਹੀ ਹੈ, ਜਿਸ ਵਿੱਚ ਕਰਨ ਬਾਈ ਵੱਲੋਂ ਲਿਖਿਆ ਗਿਆ ਹੈ, ਮੈਂ ਆਪਣੀ ਲਾਈਫ ਵਧੀਆ ਤਰੀਕੇ ਨਾਲ ਜਿਉਂਦਿਆਂ ਵਾਂ, ਮੈਨੂੰ ਕੋਈ ਵੀ ਰਿਗਰੈਟ ਨਹੀਂ ਹੈ ਅਤੇ ਮੇਰੇ ਕੋਲ 16 ਕਾਰਸ ਨੇ, 3 ਬੰਗਲੋਸ ਨੇ ਅਤੇ ਮੈਂ ਘੁਰਾਲਾ ਤੋਂ ਹਾਂ। ਅਤੇ ਇਸ ਸਟੋਰੀ ਨਾਲ ਕਰਨ ਬਾਈ ਵੱਲੋਂ ਰਿਵੀਲ ਕਰ ਦਿੱਤਾ ਗਿਆ ਹੈ ਕਿ ਮੇਰੇ ਕੋਲ 16 ਗੱਡੀਆਂ ਨੇ ਅਤੇ 3 ਬੰਗਲੋ ਨੇ, ਜਿਵੇਂ ਕਿ ਰੋਲਸ ਰੋਇਸ, ਲੈਂਬੋਰਗਨੀਸ ਅਤੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ। ਅਤੇ ਕਰਨ ਬਾਈ ਦੀ ਕਾਰ ਕਲੈਕਸ਼ਨਸ 'ਤੇ ਸਾਡੇ ਵੱਲੋਂ ਇੱਕ ਸਪੈਸ਼ਲ ਵੀਡੀਓ ਵੀ ਬਣਾਈ ਗਈ ਹੈ, ਜਿਸ ਵੀਡੀਓ ਦਾ ਲਿੰਕ ਸਕਰੀਨ ਉੱਤੇ ਦਿੱਤਾ ਹੋਇਆ, ਵੀਡੀਓ ਨੂੰ ਜ਼ਰੂਰ ਜਾ ਕੇ ਦੇਖਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਵਿੱਚ। ਥੈਂਕ ਯੂ।